बड़ी मेहरबानी जी, थोड़ा बहुत बहुत धन्यवाद। जिन्हें भी साडे इस वेले सूझवान स्रोते ने सब नूं सति श्री अकाल जी। सब तो पहला तो इस वे पंजाब दे विच जिहड़ी खबर बहुत ज्यादा फैली हुई है जी, सेबा दा ट्रक लुटिया गया और उस तो बाद विच जो जो गल्लां सामने आईयां सारे जानते ने ते हुण कहंदे आ कि इस लुट दे मगरों ड्राइवर दे वल्लों बहुत वड्डे खुलासे कीते गए ने। देखो पहली गल तां हरमन जी ये आ कि असीं ओह पंजाबी आ जिहड़े देश दुनिया दे विच लंगर लाउण करके मशहूर आ, जिहड़े कि गुरु साहिबान दे फलसफे दे मुताबिक चलण दे करके मशहूर आ, जिन्हां दे बारे ये गल मशहूर आ भी असी पंजाबी आ जिहड़े ओह दुखियारे दी बांह फड़न लगे एक मिनट लाउने आ, असी किसी दा दुख झल नहीं सकते। जदों भी दुनिया भर दे विच कितें संकट की घड़ी आउंदी आ तां भावें ओह खालसा जिहड़ा ते भावें साडियां होर जथेबंदियां ते भावें कोई आम सधारण पंजाबी आ, ओह अपनी दसवंध आ जिहड़ा ओहदी वरतों करदा उन्हां दुखियारियां, उन्हां भुखे, उन्हां त्रिहाए, उन्हां लोड़वंद लोकां दे लई। पर साडे विचों ही कई पंजाबी इहो जिहे आ जिहड़े कि कड़ी घोलण लगे एक मिनट लाउंदे तां सारे पंजाबियां दा जलूस कढ़ा के रख दिंदे आ। ये जलूस पहली बार नहीं निकलिया, इस तो पहला बार भी बड़ी बार निकलिया। यह वक्री गल है भी असी चलो चटकारा ले लें, बहुते कह दें भी वह माड़ा किया माड़ा किया, बाद दे विच आप भी यहोजा करके सौ जाते हैं। पर यह जिहड़ी खबर आई है पंजाब दे विचों सेबां वाला ट्रक लुट्टण दी, इन्हें सच्ची मुची साडे हल्की हुई मानसिकता, एक तो हल्क जाना हुंदा ना एक हल्की हुंदी आ, हल्की मानसिकता तो है ही, हल्क जाण वाली मानसिकता जिहड़ी उहदा प्रगटावा कीता। क्योंकि देखो जेकर बंदे दा ट्रक पलट गया ਤਾਂ ਤੁਸੀਂ ਉਹਦੀ ਰਾਖੀ ਕਰੋ ਯਾਰ, ਤੁਸੀਂ ਉਹਨੂੰ ਲੁੱਟਣਾ ਥੋੜ੍ਹੀ ਆ। ਅੱਜ ਉਹਦਾ ਨਾਂ ਹੈਗਾ ਜੀ ਕੁਲਜਿੰਦਰ ਸਿੰਘ, ਉਸ ਟਰੱਕ ਡਰਾਈਵਰ ਦਾ ਨਾਂ ਕੁਲਜਿੰਦਰ ਸਿੰਘ। ਉਹਨੇ ਬੜੀਆਂ ਵੱਡੀਆਂ ਗੱਲਾਂ ਕਹੀਆਂ ਇੱਕ ਟੀ ਵੀ ਚੈਨਲ 'ਤੇ। ਉਹ ਕਹਿੰਦਾ ਮੈਂ ਬਿਹਾਰ ਦੇ ਵਿੱਚ ਗਿਆ ਹੁੰਦਾ, ਉੱਥੇ ਮੇਰਾ ਟਰੱਕ ਪਲਟ ਜਾਂਦਾ, ਉਹ ਬਿਹਾਰੀ ਲੋਕ ਮੈਨੂੰ ਲੁੱਟ ਲੈਂਦੇ, ਮੈਨੂੰ ਦੁੱਖ ਨਹੀਂ ਸੀਗਾ। ਮੈਂ ਯੂਪੀ ਦੇ ਵਿੱਚ ਗਿਆ ਹੁੰਦਾ, ਉੱਥੇ ਮੇਰਾ ਟਰੱਕ ਪਲਟ ਜਾਂਦਾ, ਮੇਰੇ ਸਾਰੇ ਸੇਬ ਲੁੱਟ ਕੇ ਲੈ ਜਾਂਦੇ। ਮੈਂ ਕਹਿੰਦਾ ਯਾਰ ਵੀ ਯੂਪੀ ਵਾਲੇ ਐਂ ਕਰਦੇ ਹੁੰਦੇ ਆ, ਜੇ ਕਿਤੇ ਪੰਜਾਬੀ ਹੁੰਦੇ ਨਾ ਫਿਰ ਮੇਰੀ ਰਾਖੀ ਹੋ ਜਾਣੀ ਸੀ। ਜੇ ਕਿਤੇ ਮੈਂ ਮੱਧ ਪ੍ਰਦੇਸ਼ 'ਚ MP 'ਚ ਗਿਆ ਹੁੰਦਾ ਅਤੇ ਉੱਥੇ ਵੀ ਮੇਰੇ ਨਾਲ ਜੇਕਰ ਕੋਈ ਇੱਦਾਂ ਦੀ ਘਟਨਾ ਵਾਪਰ ਜਾਂਦੀ, ਮੈਂ ਕਹਿੰਦਾ ਚਲੋ ਯਾਰ ਬਗਾਨਾ ਸੂਬਾ, ਇੱਥੇ ਕਿਹੜਾ ਸਾਡੇ ਪੰਜਾਬੀ ਭੈਣ ਭਰਾ ਇਹ ਐਂ ਕਰਦੇ ਹੁੰਦੇ ਆ। ਪਰ ਮੇਰੀ ਹੁਣ ਜਦੋਂ ਪੰਜਾਬ ਦੇ ਵਿੱਚ ਹੀ ਇਹੋ ਜਿਹੀ ਹਸ਼ਰ ਕਰਤਾ, ਮੇਰੀ ਇਹੋ ਜਿਹੀ ਹਾਲਤ ਕਰਤੀ ਆ, ਤਾਂ ਮੈਂ ਹੁਣ ਕਿਹਨੂੰ ਮਾੜਾ ਕਹਾਂ ਅਤੇ ਕਿਹਨੂੰ ਨਾ ਕਹਾਂ। ਉਹਨੇ ਇਹ ਗੱਲ ਕਹੀ ਹੈ ਜੀ ਕਿ ਜੇਕਰ ਮੇਰਾ ਟਰੱਕ ਪਲਟ ਗਿਆ ਜਾਂ ਮੇਰਾ ਐਕਸੀਡੈਂਟ ਹੋ ਗਿਆ ਤਾਂ ਕੀ ਮੈਂ ਪੱਟੀ ਕਰਾਉਣ ਵੀ ਨਾ ਜਾਂਦਾ? ਜਦੋਂ ਤੱਕ ਮੈਂ ਅੱਧੇ ਘੰਟੇ ਦੇ ਬਾਅਦ ਆਇਆ ਤਾਂ ਮੇਰੇ ਤਾਂ ਉੱਥੇ ਟਰੱਕ ਦੇ ਵਿੱਚ ਇੱਕ ਵੀ ਪੇਟੀ ਹੈ ਨਹੀਂ ਸੀ ਸੇਬਾਂ ਦੀ। ਅਤੇ ਜਿਹੜਾ ਵਪਾਰੀ ਆ ਜਿਹਦਾ ਮਾਲ ਸੀਗਾ ਉਹਦਾ ਹੋਊਗਾ ਜੀ 5-5.5 ਲੱਖ ਰੁਪਈਏ ਦਾ ਮਾਲ, ਪਰ ਜਦੋਂ ਮੈਂ ਫਸ ਗਿਆ ਉਹ ਵੀ ਕਹਿੰਦਾ ਜੀ ਕਿ 11 ਲੱਖ ਰੁਪਈਏ ਦਾ ਮਾਲ ਸੀਗਾ, ਦੇ ਪੂਰੇ ਪੈਸੇ, ਤੇਰਾ ਕੰਮ ਆ, ਤੂੰ ਰਾਖੀ ਨਹੀਂ ਰੱਖੀ। ਉਹ ਕਹਿੰਦਾ ਜੀ ਕਿ ਅਸੀਂ ਦਿਨ ਰਾਤ ਝਾਕ ਕੇ ਸਾਰਾ ਕੁਝ ਕਰਦੇ ਹਾਂ ਅਤੇ ਸਾਡਾ ਕਸੂਰ ਕੀ ਆ? ਪੰਜਾਬੀਆਂ ਨੇ ਪੰਜਾਬੀ ਨੂੰ ਲੁੱਟ ਲਿਆ, ਉਹ ਕਹਿੰਦਾ ਮੇਰਾ ਡੁੱਬ ਮਰਨ ਨੂੰ ਚਿੱਤ ਕਰਦਾ। ਦੁੱਖ ਦੀ ਗੱਲ ਆ, ਦੇਖੋ ਇਹੋ ਜਿਹੀਆਂ ਗੱਲਾਂ ਜਿਹੜੀਆਂ ਇਹ ਸਵਾਦ ਲੈਣ ਵਾਲੀਆਂ ਨਹੀਂਗੀਆਂ, ਇਹ ਗੱਲਾਂ ਬਹੁਤ ਕੁਝ ਸੋਚਣ ਦੇ ਲਈ ਮਜਬੂਰ ਕਰਨ ਵਾਲੀਆਂ ਵੀ ਸਾਡੇ ਪੰਜਾਬੀਆਂ ਦੇ ਇੱਕ ਹਿੱਸੇ ਦੀ ਮਾਨਸਿਕਤਾ ਕਿੰਨੀ ਗੰਦੀ ਆ। ਸੋ ਮੈਨੂੰ ਦੁੱਖ ਹੋਇਆ, ਮੈਂ ਉਹ ਵੀਡੀਓ ਦੇਖੀ ਵਾਰ ਵਾਰ, ਉਹਦੇ ਵਿੱਚ ਕਈ ਲੋਕ ਆ ਜਿਹੜੇ ਕੋਈ ਮੋਨਾ ਵੀ ਆ, ਕੋਈ ਸਰਦਾਰ ਵੀ ਆ, ਕਿਸੇ ਦੇ ਦਾੜੀ ਕਤਰੀ ਵੀ ਆ, ਉਹ ਪੇਟੀਆਂ ਚੱਕ ਚੱਕ ਕੇ ਸੇਬਾਂ ਦੀਆਂ ਭੱਜ ਰਹੇ ਤੁਰ ਰਹੇ ਆ। ਉਹਦੇ ਵਿੱਚ ਇੱਕ ਨਾ ਚਿੱਟੀ ਦਾੜੀ ਵਾਲਾ, ਕਤਰੀ ਦਾੜੀ ਵਾਲਾ ਉਹਦੇ ਪਰਨਾ ਬੰਨਿਆ ਹੋਇਆ, ਉਹ ਖਚਰੀ ਹੱਸੀ ਹੱਸ ਕੇ ਉਹਦੇ ਕੋਲ ਪੇਟੀਆਂ ਲਿਜਾ ਰਿਹਾ ਚੱਕ ਚੱਕ ਕੇ, ਦੰਦ ਕੱਢਦਾ ਉਹ। ਮੈਂ ਹੈਰਾਨ ਹੀ ਹੋ ਗਿਆ ਵੀ ਜਿਵੇਂ ਇਹਨਾਂ ਨੇ ਬਸ ਇਹ ਆਖਰੀ ਸੇਬ ਸੀਗੇ ਇਹਨਾਂ ਦੇ, ਵੀ ਇਹਨਾਂ ਨੇ ਸੇਬਾਂ ਬਿਨਾਂ ਮਰ ਜਾਣਾ ਸੀ ਕੋਈ। ਸੋ ਸਾਡੀ ਪੰਜਾਬੀਆਂ ਦੀ ਇੱਕ ਬ੍ਰੈਂਡ ਵਾਲੀ ਇਮੇਜ ਆ ਜਿਹੜੀ, ਵੀ ਅਸੀਂ ਲੋੜਵੰਦਾਂ ਦੀ ਮਦਦ ਕਿਵੇਂ ਕਰਦੇ ਹਾਂ, ਉਸ ਬ੍ਰੈਂਡ ਨੂੰ ਸੱਟ ਮਾਰਨ ਵਾਲੇ ਇਹੋ ਜਿਹੇ ਲੋਕ ਆ ਜਿਹੜੇ ਕਿ ਪਖੰਡੀ ਲੋਕ ਆ, ਜਿਹੜੇ ਕਿ ਡਰਾਮੇਬਾਜ਼ ਲੋਕ ਆ, ਜਿਨ੍ਹਾਂ ਦਾ ਕੋਈ ਦੀਨਮਝ ਵੀ ਹੈ ਨਹੀਂ ਗਾ ਵੀ ਯਾਰ ਅਸੀਂ ਇਨਸਾਨੀਅਤ ਦੇ ਗੁਣ ਕਦੇ ਦਿਖਾਉਣੇ ਵੀ ਆ। ਕਿਰਦਾਰ ਪੱਖੋਂ ਇੰਨੇ ਸੱਖਣੇ ਲੋਕ ਆ ਇਹ, ਵੀ ਸ਼ਬਦ ਵਾਉਣੇ ਪੈ ਜਾਂਦੇ ਇਹਨਾਂ ਬਾਰੇ ਗੱਲ ਕਰਦਿਆਂ ਜੀ। ਜੀ ਬਿਲਕੁਲ ਸਹੀ ਕਹਿ ਰਹੇ ਹੋ ਤੁਸੀਂ ਸਰ, ਪਰ ਇਹਨਾਂ ਲੋਕਾਂ ਦੀ ਲਾਜ ਰੱਖਣ ਦੇ ਲਈ ਵੀ ਲੋਕ ਅੱਗੇ ਆਏ, ਉਹਨਾਂ ਲੋਕਾਂ ਨੂੰ ਵੀ ਸ਼ਾਬਾਸ਼ ਕਹਿਣੀ ਬਣਦੀ ਹੈ ਜਿਨ੍ਹਾਂ ਨੇ ਸਾਰਾ ਖਰਚਾ ਚੁੱਕਿਆ, ਜਿਨ੍ਹਾਂ ਨੇ ਸਾਰੀਆਂ ਗੱਲਾਂ ਦੇ ਉੱਪਰ ਪਰਦਾ ਪਾਉਣ ਦੀ ਕੋਸ਼ਿਸ਼ ਕੀਤੀ। ਬਿਲਕੁਲ, ਮੈਂ ਮੁੱਢ ਦੇ ਵਿੱਚ ਹੀ ਇਹ ਗੱਲ ਕਹੀ ਹੈ ਕਿ ਅਸੀਂ ਉਹ ਪੰਜਾਬੀ ਹਾਂ ਜਿਹੜੇ ਕਿ ਦੁਖਿਆਰਾਂ ਦੀ ਬਾਂਹ ਵੀ ਫੜਦੇ ਹਾਂ, ਅਤੇ ਹੁਣ ਵੀ ਜਦੋਂ ਇਹ ਸੰਕਟ ਦੀ ਘੜੀ ਆਈ, ਇਹ ਦੁੱਖ ਦੀ ਘੜੀ ਆਈ ਕਿਸੇ ਬੰਦੇ ਦੇ ਉੱਤੇ, ਤਾਂ ਫਿਰ ਉਹਦੇ ਜਿਹੜੇ ਸਾਰੇ ਦੇ ਸਾਰੇ ਪੈਸਿਆਂ ਦਾ ਭੁਗਤਾਨ ਲੋਕਾਂ ਨੇ ਹੀ ਕਰਤਾ। ਬੜੀ ਚੰਗੀ ਗੱਲ ਆ। ਦੇਖੋ ਸਮਾਜ ਦੇ ਵਿੱਚ ਹਰ ਤਰ੍ਹਾਂ ਦੇ ਲੋਕ ਆ, ਸਮਾਜ ਦੇ ਵਿੱਚ ਲੁੱਟਣ ਵਾਲੇ ਪੰਜਾਬੀ ਵੀ ਹੈਗੇ ਆ, ਸਮਾਜ ਦੇ ਵਿੱਚ ਬਾਂਹ ਫੜਨ ਵਾਲੇ ਪੰਜਾਬੀ ਵੀ ਹੈਗੇ ਆ, ਉਹ ਪੰਜਾਬੀ ਵੀ ਆ ਜਿਹੜੇ ਕਿ ਤਮਾਸ਼ਾ ਦੇਖਦੇ ਆ, ਅਤੇ ਉਹ ਪੰਜਾਬੀ ਵੀ ਆ ਜਿਹੜੇ ਕਿ ਕਿਸੇ ਦੀ ਗੱਲ ਦੇ ਉੱਤੇ ਪਰਦਾ ਪਾਉਂਦੇ ਆ। ਸੋ ਹਰ ਤਰ੍ਹਾਂ ਦੇ ਬੰਦੇ ਸਮਾਜ ਦੇ ਵਿੱਚ ਪਾਏ ਜਾਂਦੇ ਆ, ਚੰਗਿਆਂ ਨੂੰ ਅਸੀਂ ਹਮੇਸ਼ਾ ਹੀ ਸਲਾਮ ਕਰਦੇ ਹਾਂ। ਜੀ ਬਿਲਕੁਲ ਸਰ, ਇਸ ਵੇਲੇ ਪੰਜਾਬ ਦੇ ਵਿੱਚ ਇੱਕ ਹੋਰ ਮੁੱਦਾ, ਜਦੋਂ ਤੋਂ ਮਾਣਯੋਗ ਅਦਾਲਤ ਨੇ ਟਿੱਪਣੀ ਕੀਤੀ
ਮਲੇਸ਼ੀਆ ਦੀ ਸਥਿਤੀ ਨੂੰ ਲੈ ਕੇ ਉਸ ਤੋਂ ਬਾਅਦ ਵੀ ਤੇ ਮੁੱਦਾ ਹੋਰ ਜ਼ਿਆਦਾ ਭਖਿਆ ਹੋਇਆ ਔਰ ਇਸ ਮੁੱਦੇ ਦੇ ਉੱਪਰ ਸਰਸਾ ਸਾਹਿਬ ਨੇ ਵੀ ਹੁਣ ਨਸ਼ੇ ਦੇ ਉੱਪਰ ਵੱਡੀ ਗੱਲ ਕਹਿ ਦਿੱਤੀ ਹੈ ਜੀ। ਦੇਖੋ ਪਹਿਲੀ ਗੱਲ ਤਾਂ ਇਹ ਜੀ ਕਿ ਪੰਜਾਬ ਦੇ ਵਿੱਚ ਨਸ਼ੇ ਪਹਿਲਾਂ ਵੀ ਸਨ ਤੇ ਨਸ਼ੇ ਅੱਜ ਵੀ ਹਨ। ਪੰਜਾਬ ਦੇ ਵਿੱਚ ਨਸ਼ੇ ਪਹਿਲਾਂ ਵੀ ਮਾੜੀ ਗੱਲ ਸੀ, ਨਸ਼ੇ ਅੱਜ ਵੀ ਮਾੜੀ ਗੱਲ ਹਨ। ਪੰਜਾਬ ਦੇ ਵਿੱਚੋਂ ਨਸ਼ੇ ਪਹਿਲਾਂ ਹੀ ਮੁੱਕਣੇ ਚਾਹੀਦੇ ਸੀ ਪਰ ਨਹੀਂ ਮੁੱਕੇ, ਨਸ਼ੇ ਅੱਜ ਮੁੱਕ ਜਾਣ ਇਹਦੀ ਅਸੀਂ ਅਰਦਾਸ ਕਰਦੇ ਹਾਂ। ਪਰ ਇਕੱਲੀ ਗੱਲੀ ਬਾਤੀ ਨਾ ਤਾਂ ਨਸ਼ੇ ਮੁੱਕੇ ਅਤੇ ਨਾ ਕਦੇ ਨਸ਼ੇ ਮੁੱਕਣੇ ਹਨ। ਦੂਜੀ ਮਹੱਤਵਪੂਰਨ ਗੱਲ ਇਹ ਹੈ ਵੀ ਜਿਸ ਤਰੀਕੇ ਦੇ ਨਾਲ ਅੱਜ ਹਾਲਾਤ ਬਣੇ ਹੋਏ ਆ ਉਹ ਮੈਨੂੰ ਕਦੇ ਕਦੇ ਚਿੰਤਾਜਨਕ ਕਰ ਦਿੰਦੇ ਆ, ਚਿੰਤਾ ਦੇ ਵਿੱਚ ਪਾ ਜਾਂਦੇ ਵੀ ਯਾਰ ਪੰਜਾਬ ਦਾ ਬਣੂੰਗਾ ਕੀ ਆਉਂਦੇ ਸਮੇਂ ਦੇ ਵਿੱਚ। ਕਿਉਂਕਿ ਦੇਖੋ ਇਹ ਇੱਕ ਰਹਿ ਗਿਆ ਸਿਆਸੀ ਮੁੱਦਾ ਵੀ ਪੰਜਾਬ ਨੂੰ ਬਰਬਾਦ ਕਰਤਾ, ਨਸ਼ਾ ਬਹੁਤ ਹੋ ਗਿਆ, ਨਸ਼ਾ ਬਹੁਤ ਹੋ ਗਿਆ। ਇਹ ਨਸ਼ਾ ਅਕਾਲੀਆਂ ਦੇ ਮੌਕੇ ਵੀ ਸੀ, ਇਹ ਨਸ਼ਾ ਕਾਂਗਰਸ ਦੇ ਮੌਕੇ ਵੀ ਸੀ, ਇਹ ਨਸ਼ਾ ਆਪ ਦੇ ਮੌਕੇ ਵੀ ਹੈ। ਇਹ 1921 ਦਾ ਫਰਕ ਪੈਂਦਾ, ਨਸ਼ਾ ਪੰਜਾਬ ਦੇ ਵਿੱਚੋਂ ਕਦੇ ਮੁੱਕਿਆ ਨਹੀਂ ਅਤੇ ਨਸ਼ਾ ਪੰਜਾਬ ਦੇ ਵਿੱਚੋਂ ਅੱਜ ਵਾਲੇ ਹਾਲਾਤ ਦੇ ਮੁਤਾਬਕ ਮੁੱਕਣਾ ਵੀ ਨਹੀਂ। ਮਨਜਿੰਦਰ ਸਿੰਘ ਸਿਰਸਾ ਜਦੋਂ ਅਕਾਲੀ ਦਲ ਦੇ ਵਿੱਚ ਸੀ, ਹੁਣ ਉਹ ਭਾਜਪਾ 'ਚ ਗਏ ਥੋੜ੍ਹਾ ਸਮਾਂ ਪਹਿਲਾਂ, ਉਦੋਂ ਅਕਾਲੀ ਦਲ ਦੀ ਬੀਜੇਪੀ ਦੇ ਨਾਲ ਗੱਠਜੋੜ ਦੀ ਸਰਕਾਰ ਸੀ, ਨਸ਼ਾ ਉਦੋਂ ਵੀ ਸੀਗਾ, ਪਰ ਉਦੋਂ ਉਹਨਾਂ ਨੇ ਨਹੀਂ ਗੱਲ ਚੁੱਕੀ ਅਤੇ ਅੱਜ ਉਹਨਾਂ ਨੇ ਚੁੱਕੀ ਆ। ਸਿਰਸਾ ਸਾਹਿਬ ਨੇ ਅੱਜ ਇਹ ਗੱਲ ਕਹੀ ਹੈ, ਉਹ ਕਹਿੰਦੇ ਜੀ ਕਿ ਪੰਜਾਬ ਅਤੇ ਹਰਿਆਣਾ ਹਾਈਕੋਰਟ ਦੇ ਮਾਣਯੋਗ ਜੱਜ ਨੇ ਇਹ ਗੱਲ ਕਹੀ ਹੈ ਵੀ ਪੰਜਾਬ ਦੇ ਵਿੱਚ ਸਿਰਫ FIR ਹੁੰਦੀਆਂ ਨਸ਼ੇ ਦੇ ਮਾਮਲੇ 'ਤੇ, ਹੋਰ ਇਸ ਮਾਮਲੇ 'ਤੇ ਕੋਈ ਕਾਰਵਾਈ ਨਹੀਂ ਹੁੰਦੀ। ਉਹਨਾਂ ਨੇ ਇਹ ਗੱਲ ਕਹੀ ਹੈ ਵੀ ਬੜੇ ਦੁੱਖ ਦੀ ਗੱਲ ਹੈ ਵੀ ਪੰਜਾਬ ਬਰਬਾਦ ਹੋ ਰਿਹਾ ਨਸ਼ੇ ਦੇ ਵਿੱਚ ਅਤੇ ਸੂਬੇ ਦੀ ਸਰਕਾਰ ਸਿਰਫ ਡਰਾਮੇ ਕਰ ਰਹੀ ਹੈ। ਉਹਨਾਂ ਨੇ ਕਿਹਾ ਕਿ ਮਾਣਯੋਗ ਜੱਜ ਸਾਹਿਬ ਨੇ ਕਿਹਾ ਕਿ ਪੰਜਾਬ ਨੂੰ ਨਸ਼ਿਆਂ ਤੋਂ ਬਚਾਉਣ ਦੇ ਲਈ ਕੁਝ ਕੀਤਾ ਨਹੀਂ ਜਾ ਰਿਹਾ, ਪੰਜਾਬ ਨਸ਼ਿਆਂ ਦੇ ਵਿੱਚ ਗਲਗਲ ਤੱਕ ਡੁੱਬ ਚੁੱਕਿਆ। ਅਤੇ ਉਹਨਾਂ ਨੇ ਇਹ ਗੱਲ ਕਹੀ ਆ ਵੀ ਜਿਹੜੇ ਸੂਬੇ ਦੇ ਵਿੱਚ, ਸਿਰਸਾ ਹੋਰਾਂ ਨੇ ਕਿਹਾ, ਜਿਹੜੇ ਸੂਬੇ ਦੇ ਵਿੱਚ ਇਹੋ ਜਿਹੀ ਸਰਕਾਰ ਹੋਵੇ ਵੀ ਸਿਰਫ ਅਤੇ ਸਿਰਫ ਅਖਬਾਰਾਂ ਦੇ ਇਸ਼ਤਿਹਾਰ ਲਵਾਉਣੇ ਆ, ਸਿਰਫ ਅਤੇ ਸਿਰਫ TV ਚੈਨਲਾਂ 'ਤੇ ਮਸ਼ਹੂਰੀਆਂ ਲਵਾਉਣੀਆਂ, ਸਿਰਫ ਅਤੇ ਸਿਰਫ ਕੰਧਾਂ ਦੇ ਉੱਤੇ ਬੋਰਡ ਚਿਪਕਾਉਣੇ ਆ, ਸਿਰਫ ਸਿਰਫ ਸੜਕਾਂ ਦੇ ਉੱਤੇ, ਹਾਈਵੇ ਦੇ ਉੱਤੇ ਅਤੇ ਵੱਡੇ ਵੱਡੇ ਫਲੈਕਸ ਲਵਾਉਣੇ, ਵੱਡੇ ਵੱਡੇ ਬਿਲਬੋਰਡ ਲਵਾਉਣੇ ਆ। ਅਤੇ ਇਹਦਾ ਮਤਲਬ ਇਹ ਆ, ਉਹ ਕਹਿੰਦੇ ਜੀ ਕਿ ਪੰਜਾਬ ਗਲਤ ਹੱਥਾਂ ਦੇ ਵਿੱਚ ਆ ਗਿਆ। ਸੋ ਭਾਈ ਰੱਬ ਜਾਣਦਾ ਵੀ ਭਾਈ ਕੀ ਦੇ ਹੱਥਾਂ ਦੇ ਵਿੱਚ ਚੰਗਿਆਂ 'ਚ ਆਇਆ ਕਿ ਮਾੜਿਆਂ ਦੇ ਵਿੱਚ ਆਇਆ, ਸਮੇਂ ਨੇ ਸਾਰਾ ਕੁਝ ਤੈਅ ਕਰ ਦੇਣਾ। ਉਹ ਜਿਵੇਂ ਭਾਈ ਵੀਰ ਸਿੰਘ ਨੇ ਲਿਖਿਆ ਕਿ ਫੜ ਫੜ ਰਹੀ ਧਰੀ ਕਿ ਸਮੇਂ ਖਿਸਕਾਈ ਕੰਨੀ, ਰਹੀ ਵਾਸਤੇ ਘੱਤ ਸਮੇਂ ਨੇ ਇੱਕ ਨਾ ਮੰਨੀ। ਦੇਖੋ ਸਮਾਂ ਕਿਸੇ ਦੀ ਮੰਨਦਾ ਨਹੀਂ, ਕਿਸੇ ਵੇਲੇ ਜਿਹਨਾਂ ਦੀ ਤੂਤੀ ਬੋਲਦੀ ਸੀ ਅੱਜ ਉਹ ਬਿਲਕੁਲ ਨੁਕਰੇ ਲੱਗੇ ਬੈਠੇ ਆ। ਅਤੇ ਇਸੇ ਸਮੇਂ ਨੇ ਤੈਅ ਕਰਨਾ ਵੀ ਜਿਨ੍ਹਾਂ ਨੂੰ ਅਸੀਂ ਇਨਕਲਾਬ ਦੇ ਪ੍ਰਤੀਕ ਸੋਚ ਕੇ ਲਿਆਏ ਹਾਂ ਉਹ ਕਿੱਥੇ ਜੇ ਖੜਦੇ ਆ। ਜੀ ਬਿਲਕੁਲ ਸਹੀ ਸਰ, ਗੱਲ ਕਰਦੇ ਹਾਂ ਜੀ ਗੋਲਡੀ ਬਰਾੜ ਦੀ। ਕੋਈ ਕਹਿੰਦਾ ਗੋਲਡੀ ਬਰਾੜ ਦੀ ਗ੍ਰਿਫਤਾਰੀ ਹੋ ਗਈ, ਫਿਰ ਕੋਈ ਉੱਠਦਾ ਉਹ ਕਹਿੰਦਾ ਨਹੀਂ ਨਹੀਂ ਜੀ ਨਹੀਂ ਗ੍ਰਿਫਤਾਰੀ ਹੋਈ, ਫਿਰ ਉਸ ਤੋਂ ਬਾਅਦ ਨਵੀਂ ਗੱਲ ਆਉਂਦੀ ਹੈ ਜੀ ਗ੍ਰਿਫਤਾਰੀ ਹੋ ਗਈ, ਔਰ ਉਸ ਤੋਂ ਬਾਅਦ ਵਿੱਚ ਕਦੇ ਕੁਛ ਕਦੇ ਕੁਛ ਕਦੇ ਕੁਛ। ਤੇ ਹੁਣ ਇਸ ਮੁੱਦੇ ਦੇ ਉੱਪਰ ਮਜੀਠੀਆ ਹੋਰਾਂ ਨੇ ਕਹਿੰਦੇ ਇਸ ਮਾਮਲੇ ਤੇ ਭਗਵੰਤ ਮਾਨ ਸਰਕਾਰ ਨੂੰ ਘੇਰਾ ਪਾਇਆ ਜੀ। ਬਿਲਕੁਲ ਜੀ, ਬਿਕਰਮ ਸਿੰਘ ਮਜੀਠੀਆ ਹੋਰਾਂ ਨੇ ਅੱਜ ਇਹ ਗੱਲ ਕਹੀ ਹੈ ਕਿ ਗੋਲਡੀ ਬਰਾੜ ਦੇ ਮੁੱਦੇ ਦੇ ਉੱਤੇ ਭਗਵੰਤ ਮਾਨ ਨੇ ਝੂਠ ਬੋਲਿਆ ਤੇ ਜੇਕਰ ਉਹਦੇ ਕੋਲ ਕੋਈ ਸਬੂਤ ਹੈ ਤਾਂ ਫਿਰ ਉਹ ਉਹਨਾਂ ਸਬੂਤਾਂ ਨੂੰ ਪੇਸ਼ ਕਰੇ। ਦੇਖੋ ਗੋਲਡੀ ਬਰਾੜ ਦਾ ਮੁੱਦਾ ਸਿਸਟਮ ਮੁੱਦਾ, ਇਸ ਮੁੱਦੇ ਦੇ ਉੱਤੇ ਯੱਕੜ ਨਹੀਂ ਵੱਜਣਾ ਚਾਹੀਦਾ, ਪਰ ਯੱਕੜ ਵੱਜ ਰਹੇ ਆ। ਮੈਂ ਹੈਰਾਨ ਹਾਂ ਇਸ ਗੱਲ ਦੇ ਉੱਤੇ ਭਗਵੰਤ ਮਾਨ ਹੋਰਾਂ ਦੇ ਉੱਤੇ ਵੀ ਉਹਨਾਂ ਨੇ ਇੰਨੇ ਕਾਲੇ ਕਦਮੀ ਬਿਆਨ ਕਿਉਂ ਦਿੱਤਾ ਕਿ ਸਾਡੀ ਸਰਕਾਰ ਦੇ ਵੱਲੋਂ ਉਹਨੂੰ ਭਾਰਤ ਲਿਆਂਦਾ ਜਾਵੇਗਾ, ਉਹ ਜੀ ਸਾਡੀ ਵੱਲੋਂ ਪਾਏ ਗਏ ਯੋਗਦਾਨ ਦੇ ਕਰਕੇ ਫੜਿਆ ਗਿਆ। ਉਹ ਫੜਿਆ ਨਹੀਂ ਗਿਆ, ਉਹ ਡਿਟੇਨ ਕੀਤਾ ਗਿਆ ਸੀ, ਉਹ ਇਸ ਕਰਕੇ ਵੀ ਉਹਨੇ ਰਾਜਨੀਤਿਕ ਸ਼ਰਨ ਮੰਗੀ ਸੀ। ਉਹ ਨਿਯਮਾਂ ਦੇ ਮੁਤਾਬਕ ਇੱਕ ਵਾਰੀ ਗ੍ਰਿਫਤਾਰ ਕਰਨਾ ਪੈਂਦਾ, ਬਾਅਦ ਦੇ ਵਿੱਚ ਛੱਡ ਵੀ ਦਿੱਤਾ ਜਾਂਦਾ। ਅਤੇ ਆਪਾਂ ਜੇ ਇਹ ਗੱਲ ਕਹੀਏ ਵੀ ਸਿੱਧੂ ਮੂਸੇਵਾਲਾ ਕਤਲਕਾਂਡ ਦੇ ਮਾਮਲੇ 'ਚ ਉਹਨੂੰ ਗ੍ਰਿਫਤਾਰ ਕੀਤਾ ਗਿਆ ਤਾਂ ਇਹ ਬਿਲਕੁਲ ਝੂਠੀ ਗੱਲ ਹੈ, ਇੱਦਾਂ ਦੀ ਗੱਲ ਸੱਚੀ ਨਹੀਂ ਆ। ਦੂਜੀ ਮਹੱਤਵਪੂਰਨ ਗੱਲ ਇੱਕ ਇਹ ਹੈ ਵੀ ਇਸ ਮਾਮਲੇ ਦੇ ਉੱਤੇ ਭਾਈ ਹੁਣ ਰਾਜਨੀਤੀ ਵੀ ਨਹੀਂ ਕਰਨੀ ਚਾਹੀਦੀ, ਪੀੜਿਤ ਪਰਿਵਾਰ ਦੇ ਹਾਲ ਹੀ ਜਾਣ ਲਓ ਤੁਸੀਂ। ਤੀਜੀ ਮਹੱਤਵਪੂਰਨ ਗੱਲ ਇਹ ਹੈ ਵੀ ਜਿਸ ਤਰੀਕੇ ਦੇ ਨਾਲ ਅੱਜ ਬਿਕਰਮ ਸਿੰਘ ਮਜੀਠੀਆ ਨੇ ਕਿਹਾ ਵੀ ਭਗਵੰਤ ਮਾਨ ਕੋਈ ਇੱਕ ਇਹੋ ਜਿਹਾ ਪ੍ਰੈਸ ਨੋਟ, ਭਗਵੰਤ ਮਾਨ ਕੋਈ ਇੱਕ ਇਹੋ ਜਿਹਾ ਸਬੂਤ ਪੇਸ਼ ਕਰ ਦੇਵੇ, ਭਗਵੰਤ ਮਾਨ ਕੋਈ ਇਹੋ ਜਿਹੀ ਤਸਵੀਰ ਪੇਸ਼ ਕਰ ਦੇਵੇ ਜਿਹਦੇ ਵਿੱਚ ਗੋਲਡੀ ਬਰਾੜ ਸਿੱਖਾਂ ਦੇ ਪਿੱਛੇ ਕੀਤਾ ਹੋਵੇ। ਅਤੇ ਗੋਲਡੀ ਬਰਾੜ ਤਾਂ ਇਸ ਵੇਲੇ ਪੱਤਰਕਾਰਾਂ ਨੂੰ ਫੋਨ ਦੇ ਉੱਤੇ ਇੰਟਰਵਿਊ ਦੇ ਰਿਹਾ, ਚੈਨਲਾਂ ਦੇ ਉੱਤੇ ਆ ਰਿਹਾ, ਉਹ ਕਹਿ ਰਿਹਾ ਜੀ ਮੈਨੂੰ ਕਿਸੇ ਨੇ ਗ੍ਰਿਫਤਾਰ ਨਹੀਂ ਕੀਤਾ, ਅਤੇ ਸੂਬੇ ਦੀ ਸਰਕਾਰ ਟਾਰਾ ਮਾਰਦੀ ਵੀ ਸਾਡੇ ਕਹੇ 'ਤੇ ਗ੍ਰਿਫਤਾਰ ਹੋਇਆ, ਅਸੀਂ ਰੈੱਡ ਕਾਰਨਰ ਨੋਟਿਸ ਜਾਰੀ ਕੀਤਾ, ਉਹਨੂੰ ਲੈ ਕੇ ਆਵਾਂਗੇ। ਮੈਂ ਹੈਰਾਨ ਹਾਂ ਇਸ ਗੱਲ ਦੇ ਉੱਤੇ ਵੀ ਇਉਂ ਕਿਵੇਂ ਲੈ ਕੇ ਆਉਣਗੇ। ਗੋਲਡੀ ਬਰਾੜ ਨੇ ਗੱਲ ਕਹੀ ਹੈ ਕਿ ਮੈਂ ਮਰ ਜਾਵਾਂਗਾ ਪਰ ਮੈਂ ਭਾਰਤ ਨਹੀਂ ਜਾਵਾਂਗਾ, ਉਹਨੇ ਤਾਂ ਅੱਗੋਂ ਇਹ ਗੱਲ ਕਹੀ ਹੈ, ਆਪਾਂ ਕਹਿੰਦੇ ਵੀ ਭਾਈ ਭਾਰਤ ਲੈ ਕੇ ਆਵਾਂਗੇ। ਗੱਲ ਇਹ ਜੀ ਕਿ ਜਦੋਂ ਨਾ ਕਿਸੇ ਬੰਦੇ ਨੂੰ ਰਾਜਸੀ ਸ਼ਰਨ ਮਿਲੀ ਹੋਵੇ ਜਾਂ ਜਦੋਂ ਬੰਦੇ ਨੇ ਕਿਸੇ ਨੇ ਰਾਜਸੀ ਸ਼ਰਨ ਮੰਗੀ ਹੋਵੇ ਤਾਂ ਉਹਨੂੰ ਇਸ ਤਰੀਕੇ ਦੇ ਨਾਲ ਫਿਰ ਨਹੀਂ ਜਾਣ ਦਿੰਦੇ। ਉਹਨੂੰ ਇਹ ਨਹੀਂ ਵੀ ਭਾਈ ਆਪਾਂ ਕਿਹਾ ਵੀ ਭੇਜੋ ਇਹਨੂੰ ਅਤੇ ਉਹ ਕਹਿੰਦੇ ਚਲੋ ਵੀ ਜਹਾਜ਼ ਚੜ੍ਹਾਤਾ ਅਸੀਂ, ਉਹਦੇ ਕਈ ਨਿਯਮ ਹੁੰਦੇ ਆ, ਉਹ ਕਈ ਪ੍ਰਕਿਰਿਆਵਾਂ ਦੇ ਵਿੱਚੋਂ ਗੱਲ ਨਿਕਲਦੀ ਗੁਜ਼ਰਦੀ ਆ। ਮੈਂ ਦਾਅਵੇ ਨਾਲ ਇਹ ਗੱਲ ਕਹਿਣਾ ਵੀ ਸੂਬੇ ਦੀ ਸਰਕਾਰ ਜੋ ਮਰਜ਼ੀ ਕਹੀ ਜਾਵੇ, ਇਹ ਕਈ ਸਾਲਾਂ ਤੱਕ ਗੋਲਡੀ ਬਰਾੜ ਭਾਰਤ ਦੇ ਵਿੱਚ ਨਹੀਂ ਲਿਆਂਦਾ ਜਾ ਸਕਣਾ, ਕਈ ਸਾਲਾਂ ਤੱਕ। ਅਤੇ ਕਈ ਸਾਲਾਂ ਬਾਅਦ ਕੀ ਹੋਊਗਾ
ਜੀ ਬਿਲਕੁਲ ਸਹੀ, ਪਰ ਸਰ ਮਾਨ ਸਰਕਾਰ ਦੇ ਵੱਲੋਂ ਵੀ ਤਾਂ ਮਜੀਠੀਆ ਹੋਰਾਂ ਤੇ ਸ਼ਬਦ ਕੁਵਾਰ ਕੀਤੇ ਗਏ ਨੇ, ਜੀ ਕੀ ਕਹਿਣਾ ਉਹਨਾਂ ਦਾ? ਦੇਖੋ ਗੱਲ ਇਹ ਜੀ ਕਿ ਇੱਕ ਦੂਜੇ ਦੇ ਉੱਤੇ ਸ਼ਬਦ ਕੁਵਾਰ ਹੀ ਹੁੰਦੇ ਆ, ਹੋਰ ਪੰਜਾਬ ਦੇ ਵਿੱਚ ਤੇ ਸਮੁੱਚੇ ਭਾਰਤ ਦੇ ਵਿੱਚ ਹੁੰਦਾ ਕੀ ਆ, ਰਾਜਨੀਤੀ 'ਚ ਕੁੱਕੜ ਖੇਡਦੀ ਬਸ। ਹੁਣ ਦੇਖੋ ਉਧਰੋਂ ਤਾਂ ਬਿਕਰਮ ਸਿੰਘ ਮਜੀਠੀਆ ਨੇ ਆਪ ਨੂੰ ਘੇਰਿਆ, ਮੁੱਖ ਮੰਤਰੀ ਨੂੰ ਘੇਰਿਆ। ਉਧਰੋਂ ਆਮ ਆਦਮੀ ਪਾਰਟੀ ਦੇ ਬੁਲਾਰੇ ਦਾ ਨਾਂ ਹੈਗਾ ਮਾਲਵਿੰਦਰ ਸਿੰਘ ਕੰਗ, ਉਹਨੇ ਇਹ ਉੱਤਰ ਦੇਣ ਦੀ ਥਾਂ ਦੇ ਉੱਤੇ ਕਿ ਗੋਲਡੀ ਬਰਾੜ ਆ ਜਿਹੜਾ ਉਹਦੇ ਬਾਰੇ ਅਸੀਂ ਕੀ ਹੁਣ ਆਪਣਾ ਸਟੈਂਡ ਰੱਖਦੇ ਹਾਂ ਅਤੇ ਉਹਨੂੰ ਅਸੀਂ ਕਿਉਂ ਵਾਪਸ ਲਿਆਉਣ ਦੀ ਗੱਲ ਕੀਤੀ ਸੀ, ਉਹਨੇ ਇਹ ਗੱਲ ਕਹੀ ਹੈ ਜੀ ਕਿ ਬਿਕਰਮ ਸਿੰਘ ਮਜੀਠੀਆ ਤਾਂ ਨਸ਼ੇ ਦੇ ਮਾਮਲੇ ਦੇ ਵਿੱਚ ਹੁਣ ਤੱਕ ਉਲਝਿਆ ਰਿਹਾ। ਬਿਕਰਮ ਸਿੰਘ ਮਜੀਠੀਆ ਨੇ ਜਵਾਨੀ ਨੂੰ ਗਲਤ ਰਾਹਾਂ ਦੇ ਉੱਤੇ ਤੋਰਿਆ, ਅਕਾਲੀ ਦਲ ਦੀ ਸਰਕਾਰ ਨੇ ਪੰਜਾਬ ਦੇ ਵਿੱਚ ਨਸ਼ਿਆਂ ਦਾ ਪਸਾਰਾ ਬਹੁਤ ਕੀਤਾ, ਉਹ ਜਿਵੇਂ ਸਿਆਣੇ ਕਹਿੰਦੇ ਹੁੰਦੇ ਕਿੱਧਰੇ ਟੈਂ ਟੈਂ ਅਤੇ ਕਿੱਧਰ ਮੈਂ ਮੈਂ, ਗੱਲ ਕੋਈ ਹੋਰ ਚੱਲਦੀ ਆ, ਉੱਤਰ ਕੋਈ ਹੋਰ ਦਿੰਦੇ ਆ। ਮੈਂ ਅੱਗੇ ਵੀ ਗੱਲ ਕਹਿੰਦਾ ਹੁੰਦਾ ਵੀ ਜਿਹੜਾ ਸਵਾਲ ਕੀਤਾ ਗਿਆ ਹੋਵੇ ਉਹਦਾ ਢੁੱਕਵਾਂ ਉੱਤਰ ਦੇ ਕੇ ਤੁਸੀਂ ਮੋੜਵੇਂ ਸਵਾਲ ਭਾਵੇਂ ਦੱਸ ਕਰ ਲਓ, ਪਰ ਸਵਾਲ ਤੁਹਾਨੂੰ ਹੋਰ ਪੁੱਛ ਕੇ ਉੱਤਰ ਤੁਸੀਂ ਹੋਰ ਦਿਓ ਅਤੇ ਇਹ ਗੱਲ ਕਹੋ ਵੀ ਤੁਸੀਂ ਕਿਹੜਾ ਚੰਗੇ ਆ, ਮਤਲਬ ਇਹ ਆ ਵੀ ਭਾਈ ਸਾਨੂੰ ਮਾੜੇ ਨਾ ਕਹੋ ਕਿਉਂਕਿ ਤੁਸੀਂ ਵੀ ਚੰਗੇ ਆ। ਸੋ ਗੱਲ ਇਹ ਜੀ ਕਿ ਇਸ ਗੱਲ ਦਾ ਉੱਤਰ ਇਹ ਨਹੀਂ ਵੀ ਤੁਸੀਂ ਵੀ ਐਂ ਕਰਦੇ ਰਹੇ ਆ, ਉੱਤਰ ਇਹਦਾ ਇਹ ਆ ਵੀ ਭਾਈ ਅਸੀਂ ਆਹ ਕੀਤਾ ਹੈ, ਅਸੀਂ ਗੋਲਡੀ ਬਰਾੜ ਨੂੰ ਇਉਂ ਲੈ ਕੇ ਆਵਾਂਗੇ, ਅਸੀਂ ਇਹ ਪ੍ਰਚਾਰ ਤਾਂ ਕਰਕੇ ਕੀਤਾ ਸੀ, ਸਾਡੇ ਕੋਲ ਆਹ ਸਬੂਤ, ਸਾਡੇ ਕੋਲ ਆਹ ਵੇਰਵੇ ਆਏ ਸੀ। ਅਤੇ ਵੱਡੀ ਗੱਲ ਇਹ ਜੀ ਕਿ ਜੇਕਰ ਅੱਜ ਆਪ ਦਾ ਬੁਲਾਰਾ ਇਹ ਗੱਲ ਕਹਿੰਦਾ ਕਿ ਬਿਕਰਮ ਸਿੰਘ ਮਜੀਠੀਆ ਤਾਂ ਨਸ਼ੇ ਦੇ ਮਾਮਲੇ ਦੇ ਵਿੱਚ ਲਿਬੜਿਆ ਰਿਹਾ, ਅਤੇ ਭਾਈ ਜੇਕਰ ਲਿਬੜਿਆ ਰਿਹਾ ਤੁਹਾਡੇ ਕੋਲ ਸਬੂਤ ਹੈਗੇ ਆ, ਤਾਂ ਫਿਰ ਕੇਜਰੀਵਾਲ ਨੇ ਲਿਖਤੀ ਤੌਰ ਦੇ ਉੱਤੇ ਬਿਕਰਮ ਸਿੰਘ ਮਜੀਠੀਆ ਕੋਲੋਂ ਮਾਫ਼ੀ ਕਿਹੜੀ ਗੱਲੋਂ ਮੰਗੀ? ਉਦੋਂ ਲਿਖਤੀ ਤੌਰ 'ਤੇ ਮਾਫ਼ੀ ਮੰਗ ਲਈ ਖੇੜਾ ਛਡਾਉਣ ਦੇ ਲਈ, ਅਤੇ ਅੱਜ ਤੁਹਾਨੂੰ ਫਿਰ ਨਸ਼ੇ ਦਾ ਤਸਕਰ ਲੱਗਦਾ? ਸੋ ਭਾਈ ਇਸ ਗੱਲ ਦੇ ਉੱਤੇ ਕਲੀਅਰ ਕਰੋ, ਆਪਦਾ ਸਟੈਂਡ ਕਲੀਅਰ ਕਰੋ ਵੀ ਜਾਂ ਫਿਰ ਕੇਜਰੀਵਾਲ ਨੇ ਗਲਤੀ ਕਰ ਲਈ ਮਾਫ਼ੀ ਮੰਗ ਕੇ, ਅਤੇ ਜਾਂ ਫਿਰ ਉਹ ਹੈ ਹੀ ਗਲਤ। ਸੋ ਇਸ ਗੱਲ ਦੇ ਵੱਲ ਵੀ ਗੌਰ ਕਰਨੀ ਚਾਹੀਦੀ ਹੈ ਜੀ। ਜੀ ਬਿਲਕੁਲ 100% ਸਹੀ ਕਹਿ ਰਹੇ ਹੋ ਤੁਸੀਂ। ਖੈਰ ਦਲਜੀਤ ਦੋਸਾਂਝ ਹੋਰਾਂ ਨੇ ਇੱਕ ਇੰਟਰਵਿਊ ਦਿੱਤੀ ਜੀ, ਉਸ ਇੰਟਰਵਿਊ ਦੇ ਵਿੱਚ ਸਿੱਧੂ ਮੂਸੇਵਾਲਾ ਦੇ ਬਾਰੇ ਜਿਹੋ ਜਿਹੀਆਂ ਗੱਲਾਂ ਕੀਆਂ, ਜਿਸ ਤੋਂ ਬਾਅਦ ਵਿੱਚ ਇਹ ਮਾਮਲਾ ਇੱਕ ਵਾਰ ਫਿਰ ਤੋਂ ਭੱਜ ਗਿਆ ਜੀ। ਹਾਂ ਬਿਲਕੁਲ ਜੀ, ਦੇਖੋ ਪੰਜਾਬ ਦੇ ਨਾ ਬਹੁਤ ਸਾਰੇ ਕਲਾਕਾਰ ਆ ਜਿਹੜੇ ਕਿ ਸਿੱਧੂ ਮਾਮਲੇ ਦੇ ਉੱਤੇ ਹੁਣ ਤੱਕ ਚੁੱਪ ਵੱਟੀ ਰੱਖੀ, ਜਿਨ੍ਹਾਂ ਨੇ ਉਹਨਾਂ ਦੀ ਚੁੱਪ ਆ ਜਿਹੜੀ ਉਹ ਕਈ ਤਰ੍ਹਾਂ ਦੇ ਸਵਾਲ ਵੀ ਖੜ੍ਹੇ ਕਰਦੀ ਆ, ਪਰ ਮੈਂ ਉਹਨਾਂ ਦੀ ਚੁੱਪ ਦੇ ਅਰਥਾਂ ਨੂੰ ਸਮਝਦਾ ਵੀ ਹਾਂ। ਮੇਰੀ ਇੱਕ ਪੰਜਾਬ ਦੇ ਮਸ਼ਹੂਰ ਕਲਾਕਾਰ ਨਾਲ ਗੱਲ ਹੋਈ, ਮੈਂ ਕਿਹਾ ਯਾਰ ਤੁਸੀਂ ਸਿੱਧੂ ਦੇ ਮਾਮਲੇ 'ਤੇ ਸੰਦੀਪ ਨੰਗਲ ਅੰਬਿਕਾ ਦੇ ਮਾਮਲੇ 'ਤੇ ਕੁਝ ਬੋਲੇ ਹੀ ਨਹੀਂ, ਨਿੱਠ ਕੇ ਨਹੀਂ ਬੋਲੇ, ਪੇਤਲੀ ਜੀ ਗੱਲ ਕਰ ਦਿੰਦੇ ਹੋ। ਉਹ ਕਹਿੰਦਾ ਬਾਈ ਜੀ ਜੇਕਰ ਅਸੀਂ ਗੈਂਗਸਟਰਾਂ ਨੂੰ ਗਲਤ ਕਵਾਂਗੇ ਤਾਂ ਅਸੀਂ ਵੀ ਤਾਂ ਉਹਨਾਂ ਸਟੇਜਾਂ 'ਤੇ ਗਾਉਣਾ, ਪਤਾ ਨਹੀਂ ਸਾਡੇ ਨਾਲ ਕੀ ਬਣੂ, ਪਰ ਜੇ ਅਸੀਂ ਪੰਜਾਬ ਦੀ ਸਰਕਾਰ ਨੂੰ ਗਲਤ ਕਹਿੰਦੇ ਹਾਂ ਤਾਂ ਭਾਈ ਕੱਲ੍ਹ ਨੂੰ ਸਾਨੂੰ ਧਮਕੀ ਆ ਗਈ ਤਾਂ ਅਸੀਂ ਇਸੇ ਸਰਕਾਰ ਕੋਲ ਜਾਣਾ ਵੀ ਸਾਨੂੰ ਗਨਮੈਨ ਦੇ ਦਿਓ, ਫਿਰ ਸਾਨੂੰ ਕਿਸੇ ਨੇ ਬੇਰਾਂ ਵੱਟੇ ਨੇ ਪੁੱਛਣਾ। ਮਤਲਬ ਇਹ ਆ ਵੀ ਨਾ ਅਸੀਂ ਉਹਨਾਂ ਦੇ ਹੱਕ 'ਚ ਬੋਲ ਗਏ, ਨਾ ਅਸੀਂ ਉਹਨਾਂ ਦੇ ਖਿਲਾਫ਼ ਬੋਲ ਗਏ, ਅਸੀਂ ਚੁੱਪ ਆ, ਸਾਇਲੈਂਟ ਆ। ਸੋ ਇਹ ਕਾਰਨ ਆ ਜਿਹੜੇ ਕਰਕੇ ਪੰਜਾਬ ਦੇ ਬਹੁਤੇ ਕਲਾਕਾਰ ਸਿੱਧੂ ਦੇ ਮਾਮਲੇ ਦੇ ਵਿੱਚ ਖੁੱਲ੍ਹ ਕੇ ਨਹੀਂ ਬੋਲੇ, ਸਰਕਾਰ ਨੂੰ ਘੇਰਾ ਨਹੀਂ ਪਾਇਆ। ਪਰ ਹੁਣ ਇੱਕ ਅੰਗਰੇਜ਼ੀ ਅਖ਼ਬਾਰ ਨੂੰ ਦਲਜੀਤ ਦੋਸਾਂਝ ਨੇ ਇੰਟਰਵਿਊ ਦਿੱਤੀ ਹੈ, ਉਹਦੇ ਵਿੱਚ ਦਲਜੀਤ ਨੇ ਇਹ ਗੱਲ ਕਹੀ ਹੈ ਵੀ ਸੂਬੇ ਦੀ ਸਰਕਾਰ 100% ਫੇਲ ਸਾਬਤ ਹੋਈ ਆ। ਇਹਦਾ ਕੰਮ ਸੀ ਅਤੇ ਇਹਨਾਂ ਸਰਕਾਰਾਂ ਦਾ ਕੰਮ ਹੁੰਦਾ ਕਿ ਅਸੀਂ ਲੋਕਾਂ ਨੂੰ ਬਚਾਉਣਾ ਕਿਵੇਂ ਆ। ਨਾਲ ਹੀ ਦਲਜੀਤ ਨੇ ਗੱਲ ਕਹੀ ਹੈ ਕਿ ਜਦੋਂ ਮੈਂ ਗਾਇਕੀ ਦੇ ਪਿੰਡ ਦੇ ਵਿੱਚ ਆਇਆ ਆਇਆ ਸੀ, ਮੈਨੂੰ ਵੀ ਬੜੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ ਸੀ, ਮੈਨੂੰ ਵੀ ਬਹੁਤ ਸਾਰੀਆਂ ਗੱਲਾਂ ਦਾ ਸਾਹਮਣਾ ਕਰਨਾ ਪਿਆ, ਬੜੀਆਂ ਚੁਣੌਤੀਆਂ ਦਰਪੇਸ਼ ਆਈਆਂ, ਪਰ ਹੁਣ ਮੈਂ ਆਪਦੇ ਆਪ ਨੂੰ ਉਸ ਦਾਇਰੇ ਦੇ ਵਿੱਚੋਂ ਬਾਹਰ ਕੱਢ ਲਿਆ। ਅਤੇ ਨਾਲ ਹੀ ਉਹਨਾਂ ਨੇ ਇਹ ਗੱਲ ਕਹੀ ਹੈ ਵੀ ਭਾਈ ਜਿਹੜੇ ਮਾਂ ਬਾਪ ਦਾ ਜਵਾਨ ਪੁੱਤ ਮਾਰ ਦਿੱਤਾ ਜਾਵੇ ਅਤੇ ਉਹਨਾਂ ਮਾਪਿਆਂ ਦੇ ਮਨ ਦੇ ਉੱਤੇ ਕੀ ਬੀਤਦੀ ਹੋਊਗੀ ਅਤੇ ਉਹਨਾਂ ਦਾ ਕੀ ਕਸੂਰ ਹੋਊਗਾ, ਅਤੇ ਇਹ ਗੱਲ ਉਹਨਾਂ ਨੇ ਕਿਹਾ ਜੀ ਕਿ ਜ਼ਰੂਰ ਸੋਚਣੀ ਚਾਹੀਦੀ ਹੈ। ਸੋ ਦਲਜੀਤ ਦੋਸਾਂਝ ਲੇਟ ਲਤੀਫੀ ਦਾ ਸ਼ਿਕਾਰ ਹੋ ਕੇ, ਕਿਉਂਕਿ ਦੇਖੋ 29 ਮਈ ਨੂੰ ਕਤਲ ਕੀਤਾ ਗਿਆ ਸੀ ਸਿੱਧੂ ਦਾ, ਅਤੇ ਦਲਜੀਤ ਦੋਸਾਂਝ ਜਿਹੜਾ ਉਹ ਬੋਲਿਆ ਹੈਗਾ ਜੀ ਇਸ ਵੇਲੇ ਦਸੰਬਰ ਮਹੀਨੇ ਦੇ ਪਹਿਲੇ ਹਫ਼ਤੇ ਦੇ ਵਿੱਚ। ਸੋ ਚਲੋ ਬੋਲਿਆ ਤਾਂ ਸਹੀ, ਮੈਂ ਤਾਂ ਇਸ ਗੱਲ ਨੂੰ ਵੀ ਵੱਡੀ ਮੰਨਦਾ, ਨਹੀਂ ਤਾਂ ਪੰਜਾਬੀ ਕਲਾਕਾਰ ਆ ਜਿਹੜੇ ਉਹ ਸਟੇਜ ਦੇ ਉੱਤੇ ਜੱਫੀਆਂ ਪਾਉਣ ਵਾਲੇ ਹੁੰਦੇ ਆ, ਵੀ ਭਾਈ 4 ਕਲਾਕਾਰ ਇਕੱਠੇ ਹੋਏ ਆ, ਮਨ ਮਿਲਦੇ ਨਹੀਂ ਹੁੰਦੇ, ਉੱਤੋਂ ਉੱਤੋਂ ਯੋ ਬਰੋ ਕਰਕੇ ਤੁਰ ਜਾਂਦੇ ਆ, ਵੀ ਸਿਰਾ ਲਾਤਾ ਵੀਰੇ ਤੇਰੇ ਨਾਲ ਖੜ੍ਹੇ ਆ, ਗਾਡਰਾਂ ਤੂੰ ਬੰਬ ਆ ਤੂੰ ਆਤਾ, ਇੱਦਾਂ ਕਰਕੇ ਤੁਰ ਜਾਂਦੇ ਆ, ਪਰ ਉੱਦਾਂ ਵੇਖ ਕੇ ਰਾਜ਼ੀ ਨਹੀਂ ਹੁੰਦੇ। ਪਰ ਦਲਜੀਤ ਬੋਲਿਆ, ਚੰਗਾ ਲੱਗਾ, ਇੱਦਾਂ ਬਾਕੀ ਕਲਾਕਾਰਾਂ ਨੂੰ ਵੀ ਬੋਲਣਾ ਚਾਹੀਦਾ ਜੀ। ਜੀ ਬਿਲਕੁਲ ਸਹੀ। ਸਿੰਗਾਪੁਰ ਦੇ ਵਿੱਚ ਕਹਿੰਦੇ ਲਾਲੂ ਪ੍ਰਸਾਦ ਯਾਦਵ ਹੋਰਾਂ ਦੀ ਕਿਡਨੀ ਦਾ ਸਫਲ ਆਪਰੇਸ਼ਨ ਹੋ ਗਿਆ ਜੀ। ਦੇਖੋ ਜੀ ਗੱਲ ਇਹ ਹੈ ਕਿ ਸਿੰਗਾਪੁਰ ਦੇ ਵਿੱਚ ਲਾਲੂ ਪ੍ਰਸਾਦ ਯਾਦਵ ਦੀ ਕਿਡਨੀ ਦਾ ਆਪਰੇਸ਼ਨ ਹੋਇਆ, ਚੰਗੀ ਗੱਲ ਆ, ਸਫਲ ਹੋਇਆ, ਇਸ ਤੋਂ ਵੀ ਚੰਗੀ ਗੱਲ ਆ। ਧੀ ਨੇ ਕਿਡਨੀ ਦਿੱਤੀ ਆ, ਇਹ ਉਸ ਤੋਂ ਵੀ ਚੰਗੀ ਨਹੀਂ, ਇਹ ਮਹਾਨ ਗੱਲ ਆ। ਦੇਖੋ ਧੀਆਂ ਪੁੱਤਾਂ ਦੇ ਵਿੱਚ ਕੋਈ ਫਰਕ ਨਹੀਂ ਗਾ, ਧੀਆਂ ਮਾਪਿਆਂ ਦਾ ਮਾਣ ਵਧਾਉਂਦੀਆਂ। ਲਾਲੂ ਪ੍ਰਸਾਦ ਯਾਦਵ ਦੇ ਨਾਲ ਚਾਰਾ ਘੁਟਾਲੇ ਦੇ ਦੋਸ਼ ਵੀ ਲੱਗੇ ਆ, ਹੋਰ ਬੜੇ ਦੋਸ਼ ਲੱਗੇ ਆ, ਮੈਂ ਉਸ ਪ੍ਰਸੰਗ ਦੇ ਵਿੱਚ ਨਹੀਂ ਜਾਂਦਾ, ਮੈਂ ਇੱਕ ਬਿਮਾਰ ਬਾਪ ਅਤੇ ਧੀ ਦੇ ਵੱਲੋਂ ਦਿੱਤੀ ਗਈ ਕਿਡਨੀ ਦੀ ਗੱਲ ਕਰੂੰਗਾ ਸਿਰਫ। ਲਾਲੂ ਪ੍ਰਸਾਦ ਯਾਦਵ ਦੀ ਸਿਹਤ ਦੇ ਵਿੱਚ ਪਿਛਲੇ ਕਾਫੀ ਲੰਮੇ ਸਮੇਂ ਤੋਂ ਵਿਗਾੜ ਚੱਲਦੇ ਆ, ਉਹਨਾਂ ਨੂੰ ਕਿਡਨੀ ਦੀ ਜ਼ਰੂਰਤ ਆ, ਕਿਡਨੀ ਮੈਚ ਨਹੀਂ ਕਰ ਰਹੀ ਸੀ, ਹੁਣ ਧੀ ਦੇ ਨਾਲ
ਮੈਂ ਬੜੇ ਲੋਕਾਂ ਨੂੰ ਇਸ ਨੂੰ ਜਾਣਦਾ ਜਿਨ੍ਹਾਂ ਦੇ ਵਿੱਚ ਪਰਿਵਾਰ ਦੇ ਜੀਆਂ ਨੇ ਜਾਂ ਦੋਸਤਾਂ ਨੇ ਕਿਡਨੀ ਦਿੱਤੀ ਆ। ਸਰਦੂਲ ਸਿਕੰਦਰ ਪੰਜਾਬੀ ਦਾ ਬੜਾ ਵੱਡਾ ਕਲਾਕਾਰ ਰਿਹਾ ਹੁਣ ਦੁਨੀਆ 'ਤੇ ਨਹੀਂ, ਪਰ ਉਹਨੂੰ ਕਿਡਨੀ ਅਮਰ ਲੋਹੜੀ ਨੇ ਦਿੱਤੀ ਸੀ। ਮੇਰਾ ਇੱਕ ਦੋਸਤ ਆ, ਉਹਨੂੰ ਉਹਦੇ ਚਾਚੇ ਦੇ ਪੁੱਤਰ ਨੇ ਕਿਡਨੀ ਦਿੱਤੀ ਆ। ਇਸ ਤਰੀਕੇ ਦੀਆਂ ਬਹੁਤ ਸਾਰੀਆਂ ਉਦਾਹਰਨਾਂ ਮਿਲਦੀਆਂ। ਲੋਕ ਅੱਗੇ ਤੋਂ ਅੱਗੇ ਪਏ ਆ, ਸੇਵਾ ਦੀ ਭਾਵਨਾ ਅੱਗੇ ਤੋਂ ਅੱਗੇ ਪਈ ਆ। ਜਿਹੜੇ ਵੀ ਲੋਕ ਸੇਵਾ ਕਰਦੇ, ਸਲਾਮ ਆ ਜੀ। ਜੀ ਬਿਲਕੁਲ ਸਰ, ਗੁਜਰਾਤ ਦੀ ਗੱਲ ਕਰਦੇ ਹਾਂ ਜੀ। ਗੁਜਰਾਤ ਦੇ ਵਿੱਚ ਇਸ ਵੇਲੇ ਮਾਹੌਲ ਪੂਰਾ ਭਖਿਆ ਹੋਇਆ ਔਰ ਕਹਿੰਦੇ ਇੱਕ ਵਾਰ ਫਿਰ ਤੋਂ ਬੀਜੇਪੀ ਦੀ ਸਰਕਾਰ ਬਣਨ ਦੇ ਆਸਾਰ ਨਜ਼ਰ ਆ ਰਹੇ ਨੇ। ਹਾਂ ਬਿਲਕੁਲ, ਇਹ ਬੜੀ ਮਹੱਤਵਪੂਰਨ ਗੱਲ ਆ ਜਿਹੜੀ ਸਾਡੇ ਸੁਣਨ ਵਾਲੇ ਆ ਉਹਨਾਂ ਨੂੰ ਇਹ ਗੱਲ ਥੋੜ੍ਹਾ ਜਿਹਾ ਐਕਸਕਲੂਸਿਵ ਲੱਗੂਗੀ ਇਹ ਗੱਲ। ਉਹਦਾ ਕਾਰਨ ਇਹ ਆ ਕਿ ਹੁਣ ਤੋਂ ਕੁਝ ਘੰਟਿਆਂ ਬਾਅਦ ਯਾਨੀ ਕਿ 8 ਦਸੰਬਰ ਨੂੰ ਗੁਜਰਾਤ ਅਤੇ ਹਿਮਾਚਲ ਪ੍ਰਦੇਸ਼ ਦੀਆਂ ਚੋਣਾਂ ਦੇ ਨਤੀਜੇ ਆ ਜਾਣੇ ਆ। ਤੁਹਾਨੂੰ ਯਾਦ ਹੋਣਾ ਵੀ ਅਸੀਂ ਜਦੋਂ ਤੋਂ ਵੀ ਇਹ ਖਬਰਾਂ ਇਹਨਾਂ ਇਲੈਕਸ਼ਨਾਂ ਦੇ ਵਿੱਚ ਕੀਤੀਆਂ, ਇਹ ਗੱਲ ਕਹੀ ਆ ਮੈਂ ਹਮੇਸ਼ਾ ਕਿ ਮੇਰੀ ਨਜ਼ਰ ਦੇ ਮੁਤਾਬਕ ਗੁਜਰਾਤ ਅਤੇ ਹਿਮਾਚਲ ਦੋਵਾਂ ਸੂਬਿਆਂ ਦੇ ਵਿੱਚ ਹੀ ਬੀਜੇਪੀ ਦੀ ਸਰਕਾਰ ਆਊਗੀ। ਆਪਾਂ ਇਹ ਵੀ ਗੱਲ ਕਹਿੰਦੇ ਰਹੇ ਹਾਂ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਤਾਂ ਭੁੱਲ ਜਾਓ, ਇੱਕ ਦੋ ਸੀਟਾਂ ਵੀ ਜੇਕਰ ਹਿਮਾਚਲ ਦੇ ਵਿੱਚ ਆਪ ਨੂੰ ਆ ਜਾਣ ਤਾਂ ਵੀ ਬਹੁਤ ਵੱਡੀ ਗੱਲ ਹੋਊਗੀ। ਅਤੇ ਆਪਾਂ ਇਹ ਵੀ ਗੱਲ ਕਹਿੰਦੇ ਰਹੇ ਹਾਂ ਵੀ ਭਾਵੇਂ 27 ਸਾਲ ਹੋ ਗਏ ਗੁਜਰਾਤ ਦੇ ਵਿੱਚ ਬੀਜੇਪੀ ਨੂੰ, ਪਰ ਇਹਨਾਂ ਨੂੰ ਪਰੇ ਕਰ ਸਕਣਾ ਕੋਈ ਛੋਟੀ ਮੋਟੀ ਗੱਲ ਨਹੀਂ। ਉਹਨਾਂ ਦੇ ਕੋਲ ਹਰ ਹਰਬਾ ਹਰ ਤਰੀਕਾ ਹੈਗਾ। ਉਹ ਇਸ ਵੇਲੇ ਆਪਾਂ ਜਾਣਦੇ ਜੀ ਕਿ ਕੇਂਦਰ ਦੇ ਵਿੱਚ ਵੀ ਹੈ ਅਤੇ ਸੱਤਾ ਦੇ ਵਿੱਚ ਗੁਜਰਾਤ ਦੇ ਵਿੱਚ ਵੀ ਆ। ਸੋ ਹੁਣ ਜਦੋਂ ਅੰਦਾਜ਼ਾ ਨਤੀਜੇ ਆ, ਇਹ ਜਿਹਨੂੰ ਅਸੀਂ ਐਗਜ਼ਿਟ ਪੋਲ ਦੇ ਨਤੀਜੇ ਕਹਿੰਦੇ ਹਾਂ, ਉਹ ਅੰਦਾਜ਼ਾ ਨਤੀਜੇ ਹੋਣੇ ਸ਼ੁਰੂ ਹੋ ਗਏ ਆ। ਉਹਨਾਂ ਨਤੀਜਿਆਂ ਦੇ ਮੁਤਾਬਕ ਇਹ ਆ ਕਿ ਗੁਜਰਾਤ ਦੇ ਵਿੱਚ ਇੱਕ ਵਾਰ ਫਿਰ ਬੀਜੇਪੀ ਦੀ ਸਰਕਾਰ ਬਣ ਰਹੀ ਹੈ। 2017 ਦੀਆਂ ਚੋਣਾਂ ਦੇ ਵਿੱਚ 99 ਸੀਟਾਂ ਮਿਲ ਗਈਆਂ ਸੀ ਬੀਜੇਪੀ ਨੂੰ ਗੁਜਰਾਤ ਦੇ ਵਿੱਚ। ਐਤਕੀ ਕਹਿੰਦੇ ਵੀ 125 ਸੀਟ ਤੋਂ ਵੀ ਵੱਧ ਸਕਦੀ ਹੈ। ਮੈਨੂੰ ਨਹੀਂ ਪਤਾ ਵੀ 125 ਸੀਟ ਮਿਲਣੀ ਹੈ, 100 ਮਿਲਣੀਆਂ ਕਿ 85 ਮਿਲਣੀਆਂ, ਇਹ ਅੰਦਾਜ਼ੇ ਆ। ਕਈ ਵਾਰੀ ਜਿਹੜੇ ਇਹ ਐਗਜ਼ਿਟ ਪੋਲ ਦੇ ਨਤੀਜੇ ਆ ਇਹ ਤੀਰ ਹੁੰਦੇ ਆ, ਕਈ ਵਾਰ ਤੁੱਕਾ ਹੁੰਦੇ ਆ, ਕਈ ਵਾਰ ਪੈਸੇ ਦੇ ਲੈ ਕੇ ਵੀ ਕੀਤੇ ਜਾਂਦੇ ਇਹ ਸਰਵੇਖਣ। ਤੁਹਾਨੂੰ ਚੇਤੇ ਹੋਣਾ ਜਦੋਂ ਪੰਜਾਬ ਦੀਆਂ ਵਿਧਾਨ ਸਭਾ ਚੋਣਾਂ ਦੇ ਨਤੀਜੇ ਸੀ ਤਾਂ ਆਮ ਆਦਮੀ ਪਾਰਟੀ ਨੂੰ ਕਿਸੇ ਨੇ ਕਿਹਾ ਸੀਗਾ ਵੀ 35 ਸੀਟਾਂ ਮਿਲਣਗੀਆਂ, ਪਰਸੋਂ ਜਿਹੜੇ ਨਤੀਜੇ ਹੋਣੇ ਕਿਸੇ ਨੇ ਕਿਹਾ ਸੀ 38 ਮਿਲਣਗੀਆਂ, ਕਿਸੇ ਨੇ ਕਿਹਾ ਸੀ 42 ਮਿਲਣਗੀਆਂ, ਪਰ ਮਿਲ ਗਈਆਂ 92। ਕਈ ਵਾਰ ਕਿਸੇ ਦਾ ਅੰਦਾਜ਼ਾ ਤੁੱਕਾ ਜਿਹੜਾ ਉਹ ਤੀਰ ਵੀ ਬਣ ਜਾਂਦਾ। ਸੋ ਮੈਂ ਇਹਨੂੰ ਤੀਰ ਤੁੱਕਾ ਹੀ ਕਹਿਣਾ, ਪਰ ਮੇਰੀ ਇਹ ਸੋਚ ਅੱਜ ਵੀ ਉਵੇਂ ਹੀ ਆ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਗੁਜਰਾਤ ਦੇ ਵਿੱਚ ਨਹੀਂ ਬਣਦੀ। ਬਾਕੀ ਲੱਗ ਜੂ ਪਤਾ, ਹੋ ਸਕਦਾ ਮੈਂ ਗਲਤ ਹੋਵਾਂ, ਅਤੇ ਜੇ ਗਲਤ ਹੋਏ ਤਾਂ ਅਸੀਂ ਭਾਈ ਸਰੋਤਿਆਂ ਨੂੰ ਇਹ ਗੱਲ ਕਹਾਂਗੇ ਕਿ ਸਾਡਾ ਅੰਦਾਜ਼ਾ ਗਲਤ ਵੀ ਹੋਇਆ। ਪਰ ਇਹ ਆ ਵੀ ਬੀਜੇਪੀ ਨੇ ਇੰਨੀ ਛੇਤੀ ਆਉਣ ਵੀ ਨਹੀਂ ਦੇਣਾ। ਦੇਖੋ 182 ਸੀਟਾਂ ਕੁੱਲ ਆ ਗੁਜਰਾਤ ਦੇ ਵਿੱਚ, ਅਤੇ ਜਿਹਦੇ ਕੋਲ 92 ਸੀਟਾਂ ਹੋਈਆਂ ਸਰਕਾਰ ਉਹਦੀ ਬਣਨੀ ਆ, ਅਤੇ ਜਿੰਨੇ ਵੀ ਇਸ ਵੇਲੇ ਐਗਜ਼ਿਟ ਪੋਲ ਦੇ ਨਤੀਜੇ ਆ ਉਹ ਸਾਰੇ ਦੇ ਸਾਰੇ ਇਹ ਗੱਲ ਕਹਿੰਦੇ ਆ ਵੀ 100 ਤੋਂ ਵੱਧ ਸੀਟ ਗੁਜਰਾਤ ਦੇ ਵਿੱਚ ਬੀਜੇਪੀ ਨੂੰ ਮਿਲੂਗੀ। ਜੀ ਪਰ ਸਰ ਉਸ ਆਮ ਆਦਮੀ ਪਾਰਟੀ ਦਾ ਪੂਰੀ ਤਰ੍ਹਾਂ ਦੇ ਨਾਲ ਕੌਨਫੀਡੈਂਟ ਹੈ ਜੀ, ਭਗਵੰਤ ਮਾਨ ਹੋਈ ਵਾਰ ਵਾਰ ਇਹ ਗੱਲ ਕਹਿ ਰਹੇ ਨੇ ਵੀ ਗੁਜਰਾਤ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੀ ਬਣੂਗੀ। ਦੇਖੋ ਕਹਿਣ ਦੇ ਉੱਤੇ ਕਿਹੜਾ ਮਨੋਰੰਜਨ ਟੈਕਸ ਲੱਗਦਾ, ਆਪਾਂ ਵੀ ਕਹਿ ਦਿੰਦੇ ਹਾਂ ਵੀ ਭਾਈ ਫਲਾਣੇ ਦੀ ਹੀ ਬਣੂਗੀ, ਉਹ ਤਾਂ ਚੱਲ ਹੀ ਜਾਂਦਾ। ਪਿਛਲੀ ਵਾਰ ਤੁਸੀਂ ਦੇਖਿਆ ਹੋਣਾ ਵੀ ਜਿਹੜੀ ਪਾਰਟੀ ਨੇ 117 ਸੀਟਾਂ ਦੇ ਵਿੱਚੋਂ 52 ਥਾਵਾਂ ਦੇ ਉੱਤੇ ਆਪਣੇ ਉਮੀਦਵਾਰ ਖੜ੍ਹੇ ਕੀਤੇ ਅਤੇ ਉਹ ਵੀ ਕਹਿੰਦੇ ਸੀ ਸਰਕਾਰ ਸਾਡੀ ਬਣੂਗੀ, ਪਰ ਪੰਜਾਬ ਦੇ ਵਿੱਚ ਸਰਕਾਰ ਬਣਾਉਣ ਦੇ ਲਈ ਘੱਟੋ ਘੱਟ 59 ਸੀਟਾਂ ਚਾਹੀਦੀਆਂ। ਮਤਲਬ ਇਹ ਆ ਵੀ ਹਰ ਬੰਦਾ ਕਹਿੰਦਾ ਮੇਰੀ ਸਰਕਾਰ ਬਣੂ, ਮੇਰੀ ਬਣੂ, ਮੈਂ ਜਿੱਤ ਜੂ, ਮੈਂ ਜਿੱਤ ਜੂ, ਮੈਂ ਜਿੱਤ ਜੂ, ਪਰ ਹਕੀਕਤਾਂ ਇਵੇਂ ਨਹੀਂ ਹੁੰਦੀਆਂ। ਸੋ ਮੈਨੂੰ ਲੱਗਦਾ ਜੀ ਕਿ ਬੀਜੇਪੀ ਦਾ ਇਸ ਵਕਤ ਹਾਲੇ ਤੱਕ ਗੁਜਰਾਤ ਦੇ ਵਿੱਚ ਕੋਈ ਤੋੜ ਨਹੀਂ। ਹਾਲਾਂਕਿ ਜਦੋਂ ਮੋਰਬੀ ਵਾਲਾ ਉਹ ਪੁਲ ਹਾਦਸਾ ਵਾਪਰਿਆ ਮੈਨੂੰ ਲੱਗਦਾ ਸੀ ਵੀ ਬੀਜੇਪੀ ਗਈ ਕਿ ਗਈ, ਪਰ ਬਾਅਦ ਦੇ ਵਿੱਚ ਉਹਨਾਂ ਨੇ ਮੋੜ ਕੱਟਿਆ, ਅਚਾਨਕ ਬੜਾ ਵੱਡਾ ਮੋੜ ਕੱਟਿਆ, ਲੋਕਾਂ ਨੂੰ ਫਿਰ ਨਾਲ ਜੋੜਨ ਦੀ ਕੋਸ਼ਿਸ਼ ਕੀਤੀ। ਅਤੇ ਜਿਹੜੇ ਲੋਕਾਂ ਨੇ ਉਸ ਪੁਲ ਹਾਦਸੇ ਦੇ ਵਿੱਚ ਦੂਜਿਆਂ ਦੀ ਜਾਨ ਬਚਾਈ, ਜਿਹੜੇ ਕਿ ਲੋਕ ਕੁੱਦ ਕੇ ਗਏ ਵੀ ਭਾਈ ਅਸੀਂ ਜਾਨ ਬਚਾਉਣੀ, ਫਰਿਸ਼ਤੇ ਬਣੇ, ਉਹਦੇ ਵਿੱਚੋਂ ਕਈਆਂ ਨੂੰ ਟਿਕਟਾਂ ਦਿੱਤੀਆਂ ਬੀਜੇਪੀ ਨੇ, ਅਤੇ ਲੋਕ ਫਿਰ ਕਹਿਣ ਲੱਗ ਪਏ ਲੈ ਬਈ ਭਾਈ ਇਹੀ ਆ ਟਿਕਟਾਂ ਦੇਣ ਵਾਲੇ, ਹੋਰ ਤਾਂ ਕੋਈ ਟਿਕਟ ਦਿੰਦਾ ਨਹੀਂ ਹੁੰਦਾ। ਸੋ ਬੀਜੇਪੀ ਦੇ ਕੋਲ ਪੱਤੇ ਖੇਡਣ ਦੇ ਲਈ ਬਹੁਤ ਢੰਗ ਹੈਗੇ ਆ, ਉਹਨਾਂ ਨੇ ਪੱਤਾ ਖੇਡਿਆ, ਇੱਕ ਵਾਰੀ ਫਿਰ ਕਾਮਯਾਬ ਹੋਣ ਦੀ ਆਸ ਬੱਝੀ ਆ। ਬਾਕੀ ਮੈਂ ਐਗਜ਼ਿਟ ਪੋਲ ਦੇ ਉੱਤੇ ਅੰਨਾ ਯਕੀਨ ਨਹੀਂ ਕਰਦਾ, ਪਰ ਮੈਨੂੰ ਲੱਗਦਾ ਵੀ ਉਹ ਕੁਝ ਨਾ ਕੁਝ ਕਰਨਗੇ ਫਿਰ। ਜੀ ਦੇਖੋ ਜੀ, ਸਬੂਤ ਤਾਂ ਕੋਈ ਹੈ ਨਹੀਂ ਗਾ, ਮੈਂ ਤੁਹਾਡੇ ਤੇ ਦੋਸ਼ ਲਾ ਦਿੰਦਾ ਵੀ ਤੁਸੀਂ 20 ਕਰੋੜ ਰੁਪਇਆ ਲਿਆ, ਤੁਸੀਂ ਮੇਰੇ ਤੇ ਲਾ ਦਿਓ ਮੈਂ 50 ਕਰੋੜ ਰੁਪਇਆ ਲਿਆ। ਰਾਜਾ ਵੜਿੰਗ ਦੇ ਉੱਤੇ ਦੋਸ਼ ਲਾਇਆ ਹੈਗਾ ਜੀ ਕਮਲਦੀਪ ਸਿੰਘ ਨੇ, ਕਮਲਦੀਪ ਸਿੰਘ ਬਰਾੜ ਨੇ। ਕਮਲਦੀਪ ਸਿੰਘ ਬਰਾੜ ਹੈਗਾ ਜੀ ਦਰਸ਼ਨ ਸਿੰਘ ਬਰਾੜ ਦਾ ਮੁੰਡਾ, ਦਰਸ਼ਨ ਸਿੰਘ ਬਰਾੜ ਹੈਗਾ ਜੀ ਬਾਘਾ ਪੁਰਾਣਾ ਤੋਂ ਕਾਂਗਰਸ ਦਾ ਸਾਬਕਾ ਵਿਧਾਇਕ, ਅਤੇ ਦਰਸ਼ਨ ਸਿੰਘ ਬਰਾੜ ਰਾਜਾ ਵੜਿੰਗ ਦੇ ਪਾਲੇ ਦਾ ਨਹੀਂ, ਇਹ ਨਵਜੋਤ ਸਿੰਘ ਸਿੱਧੂ ਦੇ ਪਾਲੇ ਦਾ। ਨਵਜੋਤ ਸਿੰਘ ਸਿੱਧੂ ਅਤੇ ਰਾਜਾ ਵੜਿੰਗ ਦੀ ਬਣਦੀ ਕਿੰਨੀ ਕੁ ਆਪਾਂ ਇਹਦੇ ਬਾਰੇ ਵੀ ਜਾਣਦੇ ਹਾਂ। ਸੋ ਕਮਲਦੀਪ ਸਿੰਘ ਨੂੰ ਰਾਜਾ ਵੜਿੰਗ ਨੇ ਪਿਛਲੇ ਨਹੀਂ ਪਾਰਟੀ ਦੇ ਵਿੱਚੋਂ ਵੀ ਕੱਢਿਆ ਵੀ ਤੂੰ ਅੰਮ੍ਰਿਤਪਾਲ ਦੇ ਬਾਰੇ ਬੋਲਦਾ ਸੱਚ, ਉਹਦੇ ਹੱਕ ਦੇ ਵਿੱਚ ਰਹਿਣਾ, ਉਹਦੇ ਪ੍ਰਚਾਰ ਦੀ ਗੱਲ ਕਰਨਾ। ਜਦੋਂ ਪਾਰਟੀ 'ਚੋਂ ਕੱਢਤਾ ਤਾਂ ਕਮਲਦੀਪ ਸਿੰਘ ਆ ਜਿਹੜਾ ਉਹਨੇ
ਆਪਦਾ ਰੌਲਾ ਪਾਉਣਾ ਸ਼ੁਰੂ ਕਰਤਾ। ਸੋ ਇਸ ਵਕਤ ਰਾਜਾ ਵੜਿੰਗ ਦੇ ਉੱਤੇ ਲੱਗੇ ਹੋਏ ਦੋਸ਼ ਆ ਜਿਹੜੇ ਉਹ ਕਿੰਨੇ ਕੁ ਸਹੀ ਸਾਬਤ ਹੁੰਦੇ ਆ ਤਾਂ ਸਮਾਂ ਦੱਸੂਗਾ। ਪਰ ਰਾਜਾ ਵੜਿੰਗ ਨੂੰ ਅੱਜ ਪੱਤਰਕਾਰਾਂ ਨੇ ਕਿਹਾ ਜੀ ਕਿ ਤੁਸੀਂ 10 ਕਰੋੜ ਰੁਪਇਆ ਲਿਆ ਸੀ ਸਿੱਧੂ ਮੂਸੇਵਾਲਾ ਤੋਂ ਟਿਕਟ ਦੇ ਲਈ, ਤੁਸੀਂ ਉਹਦੀ ਸੇਫਟੀ ਦੇ ਲਈ ਪੈਸੇ ਲੈਂਦੇ ਰਹੇ ਆ। ਅਤੇ ਉਹਨਾਂ ਨੇ ਇਹ ਗੱਲ ਕਹੀ ਆ ਵੀ ਸਿੱਧੂ ਮੂਸੇਵਾਲਾ ਤਾਂ ਇਸ ਦੁਨੀਆਂ 'ਤੇ ਨਹੀਂ, ਬਲਕੌਰ ਸਿੰਘ ਜਿਹੜੇ ਕਿ ਪਿਤਾ ਜੀ ਉਹਨਾਂ ਦੇ, ਉਹੀ ਦੱਸ ਸਕਦੇ ਵੀ ਭਾਈ ਮੈਂ ਪੈਸੇ ਲਏ ਸੀਗੇ ਕਿ ਨਹੀਂ ਲਏ। ਤੁਸੀਂ ਉਹਨਾਂ ਨੂੰ ਜਾ ਕੇ ਪੁੱਛ ਲਓ ਜੀ ਜੇਕਰ ਲਏ ਤਾਂ। ਮਿਹਰਬਾਨੀ ਜੀ, ਮਿਹਰਬਾਨੀ।